श्री गुरु रविदास जी महाराज के 647वें प्रकाश उत्सव के उपलक्ष्य में श्री गुरु रविदास मंदिर कटरा मोहल्ला बस्ती दानिशमंदा जालंधर में से 9 फरवरी से 22 फरवरी तक प्रभात फेरियां निकाली जा रही हैं। इसी श्रृंखला में छठी प्रभात फेरी मंदिर प्रांगण से निकाली गई, जिसका शुभारंभ रतन ब्रदर्स के मालिक एवं मंदिर प्रबंधक कमेटी के प्रधान मदनलाल खिंदर के सुपुत्र विशाल खिंदर और अनुराग खिंदर ने विशेष रूप से उपस्थित होकर दीप प्रज्वलित कर किया। ये प्रभात फेरी इलाके की परिक्रमा करते हुए बस्ती दानिशमंदा के वाल्मीकि मोहल्ला स्थित कलसी परिवार के निवास स्थान पर संपन्न हुई, जहाँ पर रवि कलसी, विजय कलसी, अनिकेत, सहज, तनु, ऋषि, विकास, पवन सारंगल, शिव यादव, अनीता रानी, विजय लक्ष्मी, कृष्णा देवी, कांता कुमारी, अक्षी साम्याल की ओर से पुष्प वर्षा कर इस प्रभात फेरी का स्वागत किया गया। इस मौके पर प्रधान मदनलाल खिंदर, सचिव सतपाल पाला, ओम प्रकाश लोच, वाइस चेयरमैन स्वर्ण यादव, महेश अंगुराल, अमरनाथ, कुलदीप, लक्की घई, कैशियर बलबीर लोच, विजय पाठी, सौरभ वसन, चमन पाठी, गुरदयाल पाठी, अजय डालिया, चरणदास कलसी, पवन कुमार, रूबी जंग बहादुर, जकी कमल डालिया, लकी स्त्री सत्संग सभा की प्रधान दयावंती, सचिव कृष्णा देवी, संतोष, रमा, जसबीर, उषा लोच, शोभा मीनिया, अरुणा लोच, राजरानी, विमला, विष्णु, कुसुम, रानी लोच, कांता, बॉबी सहित असंख्य भक्तजन भी मौजूद रहे। जालंधर से हलचल के लिए कैमरामैन सुरेंद्र बाबा की रिपोर्ट। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 647ਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਅੱਜ ਛੇਵੀਂ ਪ੍ਰਭਾਤ ਫੇਰੀ ਸ੍ਰੀ ਗੁਰੂ ਰਵਿਦਾਸ ਮੰਦਿਰ ਕਟਰਾ ਵੱਲ ਚੋਂ ਨਿਕਾਲੀ ਗਈ, ਜਿਸ ਦੀ ਅਧਿਅਕਸ਼ਤਾ ਸਾਡੇ ਗੁਰੂ ਘਰ ਦੇ ਪ੍ਰਧਾਨ ਮਾਨਯੋਗ ਸ੍ਰੀ ਮਦਨ ਲਾਲ ਖਿੰਦਰ ਜੀ ਨੇ ਕੀਤੀ ਅਤੇ ਸਾਰੇ ਹੀ ਸਭਾ ਦੇ ਮੈਂਬਰ, ਇਸੀ ਸਭਾ ਦੇ ਮੈਂਬਰ ਸਾਰੇ ਪੂਰੇ ਨਗਰ ਦੀ ਪਰਿਕਰਮਾ ਕਰਕੇ ਅੱਜ ਸਾਡੇ ਹੋਰ ਹੀ ਸਤਿਕਾਰਯੋਗ ਸ੍ਰੀ ਰਵੀ ਕੁਮਾਰ ਦੀ ਕਲਸੀ, ਸ੍ਰੀ ਵਿਜੇ ਕੁਮਾਰ ਦੀ ਕਲਸੀ, ਸ੍ਰੀ ਰਿਸ਼ੀ ਕਲਸੀ ਦੀ ਔਰ ਸ੍ਰੀ ਅਨਿਕੇਤ ਕਲਸੀ ਦੀ ਅੱਜ ਕਲਸੀ ਪਰਿਵਾਰ ਦੇ ਗ੍ਰਹਿ ਵਿੱਚ ਅੱਜ ਪ੍ਰਭਾਤ ਫੇਰੀ ਦੇ ਚਰਨ ਪਾਏ ਹਨ ਔਰ ਕਲਸੀ ਪਰਿਵਾਰ ਨੇ ਮੋਹਿਤ ਜੀ ਵੀ ਔਰ ਕਲਸੀ ਪਰਿਵਾਰ ਨੇ ਆਯੂ ਪ੍ਰਭਾਤ ਫੇਰੀ ਦਾ ਬਹੁਤ ਮਾਨ ਸਤਿਕਾਰ ਕੀਤਾ ਹੈ। ਚਾਹ ਦਾ ਲੰਗਰ, ਕੁਲਚੇ ਛੋਲੇ, ਲੰਗਰ ਬੇਅੰਤ ਮਾਇਆ ਇਸ ਪਰਿਵਾਰ ਨੇ, ਕਲਸੀ ਪਰਿਵਾਰ ਨੇ ਸੇਵਾ ਕਰਾਈ ਹੈ। ਮਹਾਰਾਜ ਹਮੇਸ਼ਾ ਇਸ ਪਰਿਵਾਰ ਤੇ ਮੇਹਰ ਭਰੇ ਹੱਥ ਰੱਖੇ। ਤੁਸੀਂ ਜਾਣਦੇ ਹੋ ਕਿ ਪ੍ਰਕਾਸ਼ ਉਤਸਵ ਜੋ ਕਿ 24 ਜਨਵਰੀ ਨੂੰ ਹੈ, ਔਰ ਅਸੀਂ ਸਾਰਿਆਂ ਨੇ ਅੱਗੇ ਨਾਲੋਂ ਵੱਧ ਚੜ੍ਹ ਕੇ ਇਸ ਵਾਰ ਬਾਬਾ ਜੀ ਦਾ ਜਨਮ ਦਿਨ ਹੈ ਜਿਹੜਾ ਪ੍ਰਕਾਸ਼ ਉਤਸਵ ਹੈ ਉਹ ਮਨਾਉਣਾ ਹੈ, ਔਰ ਘਰ ਘਰ ਵਿੱਚ ਦੀਪਮਾਲਾ ਕਰਨੀ ਹੈ ਔਰ ਖੁਸ਼ੀਆਂ ਮਨਾਉਣੀਆਂ ਹਨ। ਔਰ ਸ਼ੋਭਾ ਯਾਤਰਾ ਜੀ ਨਿਕਾਲੀ ਜਾਏਗੀ, ਪਵਿੱਤਰ ਸ਼ੋਭਾ ਯਾਤਰਾ, ਉਸ ਵਿੱਚ ਸਾਰਿਆਂ ਨੇ ਚੱਲਣਾ ਹੈ। ਬੜਾ ਖੁਸ਼ੀ ਦਾ ਮਾਹੌਲ ਹੈ ਔਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਗੁਰੂ ਮਹਾਰਾਜ ਜੀ ਦੇ ਜੋ ਪਵਿੱਤਰ ਜਨਮ ਦਿਹਾੜਾ ਹੈ 24 ਫਰਵਰੀ ਨੂੰ ਆ ਰਿਹਾ ਹੈ, ਤੋ 9 ਤੋਂ ਲੈ ਕੇ 22 ਤਰੀਕ ਤੱਕ ਸ੍ਰੀ ਗੁਰੂ ਅਰਦਾਸ ਮੰਦਿਰ ਕਟਰਾ ਮਹੱਲਾ ਤੋਂ ਪ੍ਰਭਾਤ ਫੇਰੀਆਂ ਚੱਲ ਰਹੀਆਂ ਹਨ। ਅੱਜ 6ਵੀਂ ਪ੍ਰਭਾਤ ਫੇਰੀ ਹੈ ਜੋ ਕਿ ਸਾਡੇ ਵੀਰ ਰਵੀ ਕੁਮਾਰ ਕਲਸੀ ਜੀ, ਮੈਨੂੰ ਬਹੁਤ ਖੁਸ਼ੀ ਹੋਈ ਕਿ ਜਦੋਂ ਪਤਾ ਲੱਗਾ ਕਿ ਸਾਡੇ ਰਵੀ ਜੀ ਨੇ ਬੁਕਿੰਗ ਕਰਾਈ ਹੈ। ਅਸੀਂ ਹਰ ਸਾਲ ਨਾਲ ਉਂਝ ਇੱਥੇ ਕੁਲੈਕਸ਼ਨ ਕਰਦੇ ਆ ਰਹੇ ਹਾਂ ਔਰ ਸਾਡਾ ਬੇਟਾ ਦਾ ਬਹੁਤ ਜ਼ਿਆਦਾ ਘਰ ਦੇ ਸਾਰੇ ਫੈਮਿਲ, ਸਾਡੀ ਭੈਣ ਜੀ ਸਾਨੂੰ ਦੇ ਕੇ ਚਾਹੇ ਬਿਨਾਂ ਜਲ ਕੇ ਚਾਹ ਪਾਣੀ ਬਿਨਾਂ ਜਾਣ ਦਿੰਦੇ ਨੇ, ਕਹਿਣ ਦਾ ਕਹਿੰਦੇ ਇੰਨਾ ਕਲਸੀ ਪਰਿਵਾਰ ਗੁਰੂ ਦਰਬਾਰ ਨਾਲ ਜੁੜਿਆ ਹੋਇਆ ਔਰ ਬਹੁਤ ਜ਼ਿਆਦਾ ਸੇਵਾ ਕਰ ਰਿਹਾ ਹੈ। ਆਪਾਂ ਅੱਜ ਉਹਨਾਂ ਨੇ ਪ੍ਰਭਾਵ ਫੇਰ ਮਿਲਾ ਕੇ ਸਾਡਾ ਸਾਰੀ ਜੋ ਸਾਡੀ ਰਿਸ਼ਤੇ ਸਾਰਾ ਜਨ ਸਭਾ ਔਰ ਵੀ ਜੋ ਬਸੀ ਨਿਵਾਸੀ ਆਏ ਸਨ ਸਾਰਿਆਂ ਦਾ ਬਹੁਤ ਜ਼ਿਆਦਾ ਮਾਣ ਸਤਿਕਾਰ ਕੀਤਾ ਹੈ। ਤੋ ਅਸੀਂ ਰਿਸ਼ਤੇ ਸਭਾ ਔਰ ਜਨ ਸਭਾ ਵੱਲੋਂ ਕਲਸੀ ਪਰਿਵਾਰ ਰਵੀ ਜੀ ਦਾ ਔਰ ਉਹਨਾਂ ਦੇ ਸਾਰੇ ਪਰਿਵਾਰ ਦਾ ਜੋ ਹੈ ਕੋਟੀ ਕੋਟੀ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਕਲਸੀ ਪਰਿਵਾਰ ਦੇ ਚੜ੍ਹਦੀਆਂ ਕਲਾ ਬਖਸ਼ਣਾ।